ਮੈਂ ਇਸ ਵਕਤ ਅਬਾਸ ਭਾਈ ਦੇ ਕੋਲ ਬੈਠਾ, ਇਹਨਾਂ ਦੀ ਸੀਲਿੰਗ ਪੈਲਿੰਗ ਦੀ ਦੁਕਾਨ ਹੈ, ਅਤੇ ਪੁੱਛਣੇ ਇਹਨਾਂ ਕੋਲੋਂ ਕੀ ਕੰਮ ਦੇ ਅਸੂਲ ਨੇ, ਕਿਸ ਤਰ੍ਹਾਂ ਕੰਮ ਕਰਦੇ ਨੇ। ਅਸਲਾਮ ਵਾਲੇਕੁਮ ਭਾਈ ਜਾਨ। ਵਾਲੇਕੁਮ ਸਲਾਮ ਬਾਈ ਜਾਨ। ਤੁਸੀਂ ਕੰਮ ਕਿਸ ਲਿਹਾਜ਼ ਨਾਲ ਕਰਦੇ ਜੀ? ਬਾਈ ਉਹ ਕਹਿੰਦਾ ਪਿਆ ਕਿ ਸਾਡਾ ਕੋਈ ਕੰਮ ਸ਼ਾਮ ਨਹੀਂ, ਵਿਹਲੇ ਬਹਿ ਕੇ ਆ ਜਾਂਦੇ ਹਾਂ। ਅਤੇ ਬਾਈ ਉਹਨਾਂ ਕੋਲ ਪੁੱਛਣੇ ਆ ਕਿ ਇਹਨਾਂ ਦਾ ਲੇਬਰ ਦਾ ਕੀ ਹਿਸਾਬ ਕਿਤਾਬ ਹੈ, ਕੰਮ ਕਿਸ ਲਿਹਾਜ਼ ਨਾਲ ਕਰਦੇ ਨੇ ਅਤੇ ਕੀ ਲੈਂਦੇ ਦਿੰਦੇ ਨੇ। ਅਤੇ ਬਾਈ ਤੁਸੀਂ ਲੇਬਰ ਨੂੰ ਕਿਸ ਲਿਹਾਜ਼ ਨਾਲ ਰੱਖਿਆ ਅਤੇ ਉਹਨੂੰ ਕੀ ਦਿੰਦੇ ਲੈਂਦੇ ਜੀ? ਬਾਈ ਉਹ ਕਹਿੰਦਾ ਕੰਮ ਕਰਾ ਲਈ ਦਾ ਪੈਸੇ ਦੇਣੇ ਹੁੰਦੇ ਇਹਦੀ ਦੇ, ਨਹੀਂ ਤਾਂ ਕੋਈ ਰੋਟੀ ਰੂਟੀ ਖਵਾ ਕੇ ਭੇਜ ਦੀ ਦਾ। ਅੱਛੀ ਗੱਲ ਹੈ, ਬਾਕੀ ਜੈਂਜ ਦਾ ਮੁਆਸ਼ਰਾ ਚੱਲਦਾ ਪਿਆ, ਉਸ ਲਿਹਾਜ਼ ਨਾਲ ਨਾ ਸਿਰਫ ਸਮਝਦੇ ਹੋਣਗੇ। ਬਾਈ ਉਹਨਾਂ ਨੂੰ ਪੁੱਛਣੇ ਕੰਮ ਕਦੋਂ ਦਾ ਸ਼ੁਰੂ ਕੀਤਾ, ਅਤੇ ਬਾਈ ਤੁਸੀਂ ਇਹ ਕੰਮ ਸ਼ੁਰੂ ਕਦੋਂ ਦਾ ਕੀਤਾ? ਉਹ ਕਹਿੰਦਾ ਪਿਆ ਹਾਲੇ ਹਫ਼ਤਾ ਡੇਢ ਹੀ ਹੋਇਆ ਬੈਠਿਆਂ ਨੂੰ ਸਾਨੂੰ।